हाँ जी, सत श्री अकाल जी साਰਿਆਂ ਨੂੰ। ਤੇ ਜਿਹੜੀ ਅੱਜ ਦਾ ਟੌਪਿਕ ਆ ਉਹ ਪ੍ਰੋਟੀਨ ਪਾਊਡਰ ਦੇ ਰਿਲੇਟਡ ਆ ਕਿ ਜਿਹੜੇ ਪ੍ਰੋਟੀਨ ਪਾਊਡਰ ਆ ਕਿ ਕਿਹੜੇ ਇੰਡੀਵਿਜੂਅਲਸ ਨੂੰ ਜਿਹੜੇ ਪ੍ਰੋਟੀਨ ਪਾਊਡਰ ਦੀ ਜ਼ਰੂਰਤ ਆ ਅਤੇ ਕਿਹਨਾਂ ਨੂੰ ਨਹੀਂ ਜ਼ਰੂਰਤ ਆ, ਜਾਂ ਜਿਹੜੇ ਬੰਦੇ ਅਫੋਰਡ ਨਹੀਂ ਕਰ ਸਕਦੇ ਆ ਪ੍ਰੋਟੀਨ ਪਾਊਡਰ। ਜਿੱਦਾਂ ਹੁਣ ਇੰਡੀਆ ਦੀ ਗੱਲ ਕਰ ਲਈਏ, ਪੰਜਾਬ ਦੀ, ਕਿ ਕਈ ਫੈਮਲੀਜ਼ ਤੋਂ ਬਿਲੋਂਗ ਕਰਦੇ ਆ ਮੁੰਡੇ ਜਿਹੜੇ ਅਫੋਰਡ ਨਹੀਂ ਕਰ ਸਕਦੇ ਆ। ਉਹ ਬੇਅਰਲੀ ਉਹ ਸਿਰਫ ਆਪਣੀ ਜਿਹੜੀ ਜਿੰਮ ਦੀ ਮੈਂਬਰਸ਼ਿਪ ਆ ਉਹ ਹੀ ਅਫੋਰਡ ਕਰ ਸਕਦੇ ਆ। ਪਰ ਜਿਹੜੇ ਪ੍ਰੋਟੀਨ ਹੁੰਦੇ ਆ ਕਿ ਕੋਈ ਵੀ ਬ੍ਰਾਂਡ ਦਾ ਜਾਂ ਪ੍ਰੋਟੀਨ ਹੈ ਇੰਡੀਆ ਵਿੱਚ ਜਾਂ ਪੰਜਾਬ 'ਚ, ਕਿ ਜਿਹੜਾ ਮਿਨੀਮਮ ਆ ਉਹ 4 ਜਾਂ 5 ਹਜ਼ਾਰ ਰੁਪਏ ਤੋਂ ਸ਼ੁਰੂ ਹੁੰਦਾ ਆ। ਅਤੇ ਕਾਫੀਤਰ ਲੋਕ ਜਿਹੜੇ ਆ ਅਫੋਰਡ ਨਹੀਂ ਕਰ ਸਕਦੇ ਆ, ਅਤੇ ਉਹਨਾਂ ਲਈ ਕਿਹੜੇ ਓਪਸ਼ਨ ਆਪਾਂ ਇਸ ਵੀਡੀਓ 'ਚ ਉਹ ਓਪਸ਼ਨ ਡਿਸਕਸ ਕੀਤੇ ਆ ਕਿ ਕਿਹੜੇ ਹੋਰ ਓਪਸ਼ਨਸ ਆ ਉਹਨਾਂ ਪੋਪੂਲੇਸ਼ਨ ਵਾਸਤੇ, ਕਿ ਇੰਸਟੈਡ ਆਫ ਪ੍ਰੋਟੀਨ ਪਾਊਡਰ ਉਹ ਕਿਹੜੀ ਚੀਜ਼ ਖਾ ਸਕਦੇ ਆ ਜਾਂ ਉਹ ਕਿਹੜੀ ਚੀਜ਼ ਅਵੋਇਡ ਉਹਨਾਂ ਨੂੰ ਕਰਨੀ ਚਾਹੀਦੀ ਆ। ਅਤੇ ਅਸੀਂ ਉਹਦੇ ਬਾਰੇ ਅੱਜ ਡਿਸਕਸ ਕਰਾਂਗੇ ਇਸ ਵੀਡੀਓ ਵਿੱਚ। ਤੁਸੀਂ ਬਹੁਤ ਵਾਰ ਸੁਣਿਆ ਹੋਣਾ ਕਿ ਜ਼ਿਆਦਾਤਰ ਜਿਹੜੇ ਜਿੰਮ ਜਾਂਦੇ ਆ ਜਿਹੜੀ ਫਿਟਨੈਸ ਇੰਡਸਟਰੀ ਆ, ਕਿ ਜ਼ਿਆਦਾਤਰ ਇੱਦਾਂ ਹੀ ਹੁੰਦਾ ਲੋਕਾਂ ਦੇ ਕਹਿ ਲਓ ਕਿ ਇੱਕ ਮਿੱਥ ਹੀ ਹੁੰਦਾ ਆ ਕਿ ਤੁਹਾਨੂੰ ਪ੍ਰੋਟੀਨ ਦੀ ਜ਼ਰੂਰਤ ਆ ਕਿ ਜੇ ਤੁਸੀਂ ਮਸਲ ਬਿਲਡ ਕਰਨਾ ਜਾਂ ਵੇਟ ਲੂਜ਼ ਕਰਨਾ ਹੈ, ਤੁਹਾਨੂੰ ਪ੍ਰੋਟੀਨ ਪਾਊਡਰ ਲੈਣਾ ਪੈਣਾ, ਪ੍ਰੋਟੀਨ ਸ਼ੇਕਸ ਆ ਜਿਹੜੇ ਉਹ ਲੈਣੇ ਪੈਣੇ ਆ ਕਿ ਪ੍ਰੋਟੀਨ ਪਾਊਡਰ ਤੋਂ ਬਿਨਾਂ ਕੁਛ ਨਹੀਂ ਹੁੰਦਾ ਕੁਛ ਨਹੀਂ ਹੋ ਸਕਦਾ। ਪਰ ਇਹ ਇੱਕ ਮਿੱਥ ਹੀ ਆ ਕਿ ਹਾਂ, ਇਹ ਗੱਲ ਸੱਚੀ ਆ, ਇਹ ਗੱਲ ਟਰੂ ਆ ਕਿ ਤੁਹਾਨੂੰ ਮਸਲ ਬਿਲਡ ਕਰਨ ਲਈ ਪ੍ਰੋਟੀਨ ਦੀ ਜ਼ਰੂਰਤ ਆ। ਬਟ ਜਦੋਂ ਤੁਹਾਨੂੰ ਕੋਈ ਇਹ ਚੀਜ਼ ਕਹਿੰਦਾ ਕਿ ਤੁਹਾਨੂੰ ਮਸਲ ਬਿਲਡ ਕਰਨ ਲਈ ਪ੍ਰੋਟੀਨ ਪਾਊਡਰ ਦੀ ਜ਼ਰੂਰਤ ਆ, ਕਿ ਦੈਟਸ ਨੋਟ ਟਰੂ, ਕਿ ਉਹ ਬਿਲਕੁਲ ਸਹੀ ਚੀਜ਼ ਨਹੀਂ ਹੈਗੀ। ਕਿ ਜੇ ਤੁਸੀਂ ਮਸਲ ਬਿਲਡ ਕਰਨਾ ਹੈ, ਤੁਹਾਨੂੰ ਪ੍ਰੋਟੀਨ ਪਾਊਡਰ ਦੀ ਜ਼ਰੂਰਤ ਨਹੀਂ ਹੈਗੀ। ਤੁਹਾਨੂੰ ਪ੍ਰੋਟੀਨ ਦੀ ਜ਼ਰੂਰਤ ਆ ਕਿ ਜਿਹੜਾ ਤੁਸੀਂ ਫੂਡ ਤੋਂ ਵੀ ਲੈ ਸਕਦੇ ਆ ਉਹ ਸੋਰਸ। ਅਤੇ ਜ਼ਿਆਦਾਤਰ ਲੋਕਾਂ ਦਾ ਇਹੀ ਕੰਸਰਨ ਹੁੰਦਾ ਆ ਕਿ ਜਿਹੜੇ ਅਫੋਰਡ ਨਹੀਂ ਕਰ ਸਕਦੇ ਆ ਕਿ ਆਪਾਂ ਪ੍ਰੋਟੀਨ ਆਪਣਾ ਇਨਫ ਪ੍ਰੋਟੀਨ ਕਿੱਦਾਂ ਲਈਏ ਫੂਡ ਤੋਂ ਕਿ ਜਾਂ ਇਹ ਬਹੁਤ ਜ਼ਿਆਦਾ ਕੰਪਲੀਕੇਟਡ, ਕਈ ਲੋਕਾਂ ਵਾਸਤੇ ਤਾਂ ਬਹੁਤ ਜ਼ਿਆਦਾ ਕੰਪਲੀਕੇਟਡ ਆ। ਉਹਨਾਂ ਨੂੰ ਇਹ ਚੀਜ਼ ਨਹੀਂ ਪਤਾ ਹੁੰਦੀ ਕਿ ਪ੍ਰੋਟੀਨ ਦੇ ਸੋਰਸ ਹੈ ਕਿਹੜੇ ਆ, ਕਿ ਕਿਹੜਾ ਫੂਡ ਆ ਜਿਹੜਾ ਪ੍ਰੋਪਰ ਪ੍ਰੋਟੀਨ ਆ, ਹੋਲ ਫੂਡ ਪ੍ਰੋਟੀਨ ਆ, ਕਿ ਜਿਹੜਾ ਤੁਸੀਂ ਐਵਰੀ ਡੇ ਤੁਸੀਂ ਡੇਲੀ ਬੇਸ 'ਤੇ ਉਹ ਚੀਜ਼ ਖਾ ਸਕਦੇ ਆ ਅਤੇ ਉਹ ਚੀਜ਼ਾਂ ਬਹੁਤ ਸਾਰੇ ਫੂਡਸ ਆ। ਜੇ ਅਸੀਂ ਗੱਲ ਕਰੀਏ ਕਿ ਜਿਹੜੇ ਨੋਨ ਵੈਜੀਟੇਰੀਅਨ ਆ, ਜਿਹੜੇ ਮੀਟ ਮੁਰਗਾ ਜਾਂ ਮੱਛਲੀ ਵਗੈਰਾ ਖਾਂਦੇ ਆ, ਉਹਨਾਂ ਲਈ ਵੀ ਡਿਫਰੈਂਟ ਓਪਸ਼ਨਸ ਆ ਅਤੇ ਜਿਹੜੇ ਲੋਕ ਕਹਿੰਦੇ ਆ ਕਿ ਆਪਾਂ ਉਹ ਚੀਜ਼ਾਂ ਨਹੀਂ ਖਾਂਦੇ, ਆਪਾਂ ਵੈਜੀਟੇਰੀਅਨ ਆ ਜਾਂ ਫਿਰ ਆਪਾਂ ਵੀਗਨ ਆ, ਅਤੇ ਉਹਨਾਂ ਲਈ ਵੀ ਡਿਫਰੈਂਟ ਓਪਸ਼ਨਸ ਆ। ਅਤੇ ਇਸ ਤੋਂ ਪਹਿਲੇ ਕਿ ਜਿਹੜੇ ਆਪਾਂ ਫੂਡ ਦੇ ਓਪਸ਼ਨ ਸਟਾਰਟ ਕਰੀਏ, ਉਸ ਤੋਂ ਪਹਿਲੇ ਮੈਂ ਕਲੈਰੀਫਾਈ ਕਰਨਾ ਕਿ ਜਿਹੜੀ ਵੈਜੀਟੇਰੀਅਨ ਅਤੇ ਵੀਗਨ 'ਚ ਕੀ ਡਿਫਰੈਂਸ ਆ, ਕਿਉਂਕਿ ਜ਼ਿਆਦਾਤਰ ਪੋਪੂਲੇਸ਼ਨ ਇੱਦਾਂ ਦੀ ਵੀ ਆ ਜਿਹਨਾਂ ਨੂੰ ਇਹ ਲੱਗਦਾ ਕਿ ਵੈਜੀਟੇਰੀਅਨ ਅਤੇ ਵੀਗਨ ਦੋਨੋਂ ਚੀਜ਼ਾਂ ਸੇਮ ਆ। ਬਟ ਡਿਫਰੈਂਸ ਇਹਨਾਂ ਦੋਨਾਂ 'ਚ ਇਹ ਹੈ ਕਿ ਜਿਹੜੀ ਵੈਜੀਟੇਰੀਅਨਸ ਆ, ਜਿਹੜੇ ਵੈਜੀਟੇਰੀਅਨ, ਜੇ ਕੋਈ ਵੀ ਤੁਹਾਨੂੰ ਕਹੇ, ਕੋਈ ਇੰਡੀਵਿਜੂਅਲ ਕਹੇ ਕਿ ਮੈਂ ਵੈਜੀਟੇਰੀਅਨ ਆ, ਵੈਜੀਟੇਰੀਅਨ ਉਹ ਲੋਕ ਨੇ ਕਿ ਜਿਹੜੇ ਸਿਰਫ ਨੋਨ ਵੈਜ ਜਾਂ ਕਹਿ ਲਓ ਕਿ ਮੀਟ ਮੁਰਗਾ ਨਹੀਂ ਖਾਂਦੇ ਜਾਂ ਚਿਕਨ ਨਹੀਂ ਖਾਂਦੇ ਜਾਂ ਐਗਸ ਵਗੈਰਾ ਨਹੀਂ ਖਾਂਦੇ ਆ, ਬਟ ਉਹ ਪਨੀਰ ਵਗੈਰਾ ਖਾਂਦੇ ਆ ਚੀਜ਼ ਹੋ ਗਿਆ ਜਾਂ ਦਹੀਂ ਹੋ ਗਿਆ, ਯੋਗਰਟ ਵਗੈਰਾ ਹੋ ਗਿਆ ਜਾਂ ਦੁੱਧ ਹੋ ਗਿਆ ਇਹ ਚੀਜ਼ਾਂ ਉਹ ਖਾਂਦੇ ਆ, ਜਿਹੜੀਆਂ ਇਹ ਸਟਿਲ ਐਨੀਮਲਸ ਨਾਲ ਰਿਲੇਟਡ ਆ। ਕਿ ਹਾਂ, ਜਿਹੜਾ ਸਾਨੂੰ ਦੁੱਧ ਆ ਉਹ ਕਿ ਕਾਊ ਵਗੈਰਾ ਤੋਂ ਹੀ, ਜਾਂ ਮੱਝ ਵਗੈਰਾ, ਜਾਂ ਕਹਿ ਲਓ ਗਾਂ ਵਗੈਰਾ ਕਹਿ ਲਓ ਪੰਜਾਬੀ 'ਚ, ਕਿ ਸਾਨੂੰ ਉਹ ਚੀਜ਼ਾਂ ਤੋਂ ਹੀ ਮਿਲਦਾ ਆ। ਦੁੱਧ ਹੋ ਗਿਆ, ਦਹੀਂ ਹੋ ਗਿਆ ਜਾਂ ਲੱਸੀ ਹੋ ਗਈਆਂ ਆਪਣੀਆਂ ਪੰਜਾਬੀ ਖੁਰਾਕਾਂ, ਉਹ ਚੀਜ਼ਾਂ ਉਹ ਵੈਜੀਟੇਰੀਅਨ ਸਾਰੀਆਂ ਚੀਜ਼ਾਂ ਖਾਂਦੇ ਆ। ਬਟ ਜੇ ਤੁਸੀਂ ਦੂਜੇ ਪਾਸੇ ਇੱਕ ਵੀਗਨ ਦੀ ਗੱਲ ਕਰੋ, ਕਿ ਜੇ ਤੁਹਾਨੂੰ ਕੋਈ ਕਹੇ ਮੈਂ ਵੀਗਨ ਆ, ਕਿ ਜਿਹੜਾ ਵੀਗਨ ਆ ਬੰਦਾ ਉਹ ਐਨੀਮਲ ਦੇ ਰਿਲੇਟਡ ਕੋਈ ਪ੍ਰੋਡਕਟ ਨਹੀਂ ਖਾਂਦਾ ਆ। ਕਿ ਹੁਣ ਕਹਿ ਲਓ ਇੱਥੇ ਮੀਟ ਮੁਰਗਾ, ਮੱਛਲੀ, ਆਂਡੇ ਜਾਂ ਚਿਕਨ, ਐਗਸ ਵਗੈਰਾ ਇਹ ਤਾਂ ਸਭ ਕੁਛ ਆ ਗਿਆ, ਅਤੇ ਦੈਨ ਉਹਦੇ ਰਿਲੇਟਡ ਕਹਿ ਲਓ ਕਿ ਕੋਈ ਦਹੀਂ ਹੋ ਗਿਆ, ਦੁੱਧ ਹੋ ਗਿਆ, ਲੱਸੀ ਹੋ ਗਿਆ, ਮੱਖਣ ਹੋ ਗਿਆ, ਜਾਂ ਫਿਰ ਕੋਈ ਵੀ ਐਨੀਮਲਸ ਦੇ ਰਿਲੇਟਡ ਕੋਈ ਵੀ ਪ੍ਰੋਡਕਟ ਆ ਮਾਰਕੀਟ 'ਚ ਆ, ਜਾਂ ਤੁਹਾਡਾ ਕੋਈ ਘਰ ਦਾ ਘਰੇਲੂ ਕੋਈ ਪ੍ਰੋਡਕਟ ਆ, ਕਿ ਜਿਹੜਾ ਵੀਗਨ ਬੰਦਾ ਆ ਉਹ ਕੁਛ ਨਹੀਂ ਖਾਂਦਾ। ਵੀਗਨ ਬੰਦਾ ਮਤਲਬ ਪ੍ਰੀਟੀ ਮੱਚ ਉਹ ਸਾਰਾ ਉਹਦਾ ਜਿਹੜਾ ਫੂਡ ਦਾ ਸੋਰਸ ਆ ਉਹ ਸਾਰਾ ਪਲਾਂਟ ਬੇਸਡ ਹੁੰਦਾ ਆ, ਜਿਹੜਾ ਪਲਾਂਟਸ ਤੋਂ ਹੀ ਆਉਂਦਾ ਆ ਕਹਿ ਲਓ ਕਿ ਦਾਲਾਂ ਹੋ ਗਈਆਂ ਜਾਂ ਕੋਈ ਫਰੂਟਸ ਹੋ ਗਿਆ ਜਾਂ ਇੱਦਾਂ ਦੀਆਂ ਚੀਜ਼ਾਂ ਹੋ ਗਈਆਂ। ਅਤੇ ਹੁਣ ਨੈਕਸਟ ਆਪਾਂ ਇਸ ਚੀਜ਼ 'ਤੇ ਗੱਲ ਕਰ ਸਕਦੇ ਹਾਂ ਕਿ ਪ੍ਰੋਟੀਨ ਪਾਊਡਰ ਕਿਉਂ ਨਹੀਂ ਇੰਪੋਰਟੈਂਟ ਹੈਗਾ ਆ। ਕਿ ਜੇ ਤੁਸੀਂ ਨਹੀਂ ਅਫੋਰਡ ਕਰ ਸਕਦੇ ਆ, ਤੁਹਾਨੂੰ ਇਸ ਚੀਜ਼ ਦੀ ਵਰੀ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ ਕਿ ਤੁਸੀਂ ਪ੍ਰੋਟੀਨ ਕਿੱਦਾਂ ਤੁਸੀਂ ਫੂਡ ਤੋਂ ਲੈ ਸਕਦੇ ਆ। ਜਿਹੜੇ ਫਿਊ ਓਪਸ਼ਨਸ ਆ ਮੈਂ ਉਹ ਮੈਂਸ਼ਨ ਕਰੂੰਗਾ ਇਸ ਵੀਡੀਓ 'ਚ, ਕਿ ਜੇ ਮੈਂ ਸਾਰੇ ਮੈਂਸ਼ਨ ਕੀਤੇ ਅਤੇ ਉਹ ਵੀਡੀਓ ਬਹੁਤ ਲੰਬੀ ਬਣ ਜੂਗੀ। ਜਿਹੜੇ ਫਿਊ ਆ ਸੋਰਸ ਆ ਜਿਹੜੇ ਪ੍ਰੋਟੀਨ ਦੇ, ਜਿਹੜੇ ਤੁਸੀਂ ਨੋਨ ਵੈਜੀਟੇਰੀਅਨ ਜਾਂ ਵੈਜੀਟੇਰੀਅਨ ਜਾਂ ਵੀਗਨ ਡਾਇਟ 'ਚ ਹੈਗੇ ਆ, ਅਤੇ ਮੈਂ ਉਹ ਮੈਂਸ਼ਨ ਕਰੂੰਗਾ ਜਿਹੜੇ ਤੁਸੀਂ ਈਜ਼ੀਲੀ
ਫੂਡ ਤੁਸੀਂ ਹੈ ਨਾ ਡੇਲੀ ਬੇਸ 'ਤੇ ਖਾ ਸਕਦੇ ਆ। ਅਤੇ ਪਹਿਲੇ ਨੰਬਰ 'ਤੇ ਤਾਂ ਹੁੰਦਾ, ਮੈਂ ਪਹਿਲੇ ਨੰਬਰ 'ਤੇ ਨੋਨ ਵੈਜੀਟੇਰੀਅਨ ਸੋਰਸ ਦੀ ਗੱਲ ਕਰੂੰਗਾ ਕਿ ਨੋਨ ਵੈਜੀਟੇਰੀਅਨ 'ਚ ਜਿਹੜੇ ਪ੍ਰੋਟੀਨ ਦੇ ਸੋਰਸ ਆ, ਇੱਕ ਉਹਦੇ 'ਚ ਹੋ ਗਿਆ ਚਿਕਨ ਬ੍ਰੈਸਟ ਹੋ ਗਿਆ, ਕਿ ਜਿਹੜੇ ਨੋਨ ਵੈਜੀਟੇਰੀਅਨ ਵਾਸਤੇ ਚਿਕਨ ਬ੍ਰੈਸਟ ਹੋ ਗਿਆ, ਐਗਸ ਹੋ ਗਿਆ, ਐਗਸ ਨੂੰ ਸੁਪਰ ਫੂਡ ਬੋਲਦੇ ਆ, ਇਹ ਹੋਲ ਫੂਡ ਆ ਹੈ ਨਾ। ਅਤੇ ਜਿਹੜੇ ਆਊਟ ਆਫ ਜਿਹੜਾ ਪ੍ਰੋਟੀਨ ਕੀ ਆ, ਪ੍ਰੋਟੀਨ ਹੈਗਾ ਆ ਕਿ ਅਮੀਨੋ ਐਸਿਡ ਆ, ਜਿਹੜੇ 20 ਅਮੀਨੋ ਐਸਿਡ ਹੁੰਦੇ ਆ ਪ੍ਰੋਟੀਨ ਵਿੱਚ, ਅਤੇ ਉਹਨਾਂ ਵਿੱਚੋਂ ਜਿਹੜੇ 9 ਹੁੰਦੇ ਆ ਉਹ ਅਸੈਂਸ਼ੀਅਲ ਅਮੀਨੋ ਐਸਿਡਸ ਹੁੰਦੇ ਆ, ਜਿਹੜੇ 11 ਰਹਿ ਗਏ ਉਹ ਹੁੰਦੇ ਆ ਨੋਨ ਅਸੈਂਸ਼ੀਅਲ। ਅਤੇ ਐਗਸ ਨੂੰ ਸੁਪਰ ਫੂਡ ਇਸ ਕਰਕੇ ਬੋਲਿਆ ਗਿਆ ਕਿ ਇਹਦੇ ਵਿੱਚ ਜਿਹੜੇ 9 ਅਸੈਂਸ਼ੀਅਲ ਅਮੀਨੋ ਐਸਿਡ ਆ ਉਹ ਸਾਰੇ ਹੀ ਮਿਲਦੇ ਆ। ਐਗਸ ਹੋ ਗਏ, ਚਿਕਨ ਬ੍ਰੈਸਟ ਦੀ ਗੱਲ ਕੀਤੀ, ਐਗਸ ਦੀ ਗੱਲ ਕੀਤੀ, ਅਤੇ ਇਹਦੇ ਵਿੱਚ ਰੈੱਡ ਮੀਟ ਹੋ ਸਕਦਾ ਹੈ ਨਾ। ਜੇ ਰੈੱਡ ਮੀਟ ਤੁਸੀਂ ਤੁਸੀਂ ਈਜ਼ੀਲੀ ਖਾ ਸਕਦੇ ਆ ਜਾਂ ਅਵੇਲੇਬਲ ਆ ਤੁਹਾਡੇ ਵਾਸਤੇ। ਫਿਰ ਇਹਦੇ ਵਿੱਚ ਆਪਣੀ ਫਿਸ਼ ਵਗੈਰਾ ਹੋ ਗਈ ਹੈ ਨਾ, ਸੀ ਫੂਡ ਹੋ ਗਿਆ। ਅਤੇ ਇਹ ਫਿਊ ਆਪਸ਼ਨਸ ਆ, ਅਤੇ ਹੋਰ ਵੀ ਆਪਸ਼ਨ ਕਈ ਆ ਹੈ ਨਾ, ਜਿਹੜੇ ਤੁਸੀਂ ਜੇ ਤੁਹਾਡੇ ਕੋਲ ਕੋਈ ਕੁਐਸਚਨਸ ਆ ਇਹਦੇ ਰਿਲੇਟਡ, ਨੋਨ ਵੈਜੀਟੇਰੀਅਨ ਡਾਇਟ ਦੇ ਰਿਲੇਟਡ, ਤੁਸੀਂ ਕਮੈਂਟ ਕਰ ਸਕਦੇ ਆ। ਉਹਦੇ ਰਿਲੇਟਡ ਮੈਂ ਪ੍ਰੋਪਰ ਡਾਇਟ ਰਿਲੇਟਡ, ਪ੍ਰੋਪਰ ਜਿਹੜੇ ਸੋਰਸ ਆ ਨੋਨ ਵੈਜੀਟੇਰੀਅਨ ਵਾਸਤੇ ਪ੍ਰੋਟੀਨ ਦੇ, ਮੈਂ ਉਹਦੇ ਰਿਲੇਟਡ ਪ੍ਰੋਪਰ ਵੀਡੀਓ ਬਣਾ ਸਕਦਾ। ਅਤੇ ਹੁਣ ਗੱਲ ਕਰਦੇ ਹਾਂ ਵੈਜੀਟੇਰੀਅਨ ਦੀ। ਹੁਣ ਵੈਜੀਟੇਰੀਅਨ ਡਾਇਟਸ ਵਿੱਚ ਹੋ ਗਿਆ ਓਬੀਅਸਲੀ ਪਹਿਲੇ ਨੰਬਰ 'ਤੇ ਆ ਹੀ ਆਉਣਗੇ ਜਿਹੜੇ ਦੁੱਧ ਨਾਲ ਰਿਲੇਟਡ ਆ ਹੈ ਨਾ, ਕਿ ਦੁੱਧ ਹੋ ਗਿਆ ਹੈ ਨਾ ਆਪਣਾ, ਫਿਰ ਉਸ ਤੋਂ ਬਾਅਦ ਯੋਗਰਟ ਹੋ ਗਿਆ, ਅਤੇ ਯੋਗਰਟ ਆਪਣਾ ਪਨੀਰ ਹੋ ਗਿਆ, ਚੀਜ਼ ਹੈ ਨਾ ਜਿਹਨੂੰ ਬੋਲਦੇ ਆ ਨਾ, ਚੀਜ਼ ਗੁੱਡ ਸੋਰਸ ਆ ਪ੍ਰੋਟੀਨ ਦਾ। ਅਤੇ ਇਹਦੇ ਵਿੱਚ ਅਤੇ ਹੋਰ ਡਾਇਟਸ ਆ ਗਈਆਂ, ਦਾਲਾਂ ਆ ਗਈਆਂ ਇਹਦੇ ਵਿੱਚ ਹੈ ਨਾ, ਜਾਂ ਸਬਜ਼ੀਆਂ ਆ ਗਈਆਂ, ਬੀਨਸ ਆ ਗਈਆਂ ਇਹਦੇ ਵਿੱਚ, ਜਿਹੜੇ ਮਟਰ ਆ ਗਏ, ਹਰੇ ਮਟਰ ਜਿਹੜੇ ਬੋਲਦੇ ਆ, ਉਹਨਾਂ 'ਚ ਪ੍ਰੋਟੀਨ ਹੁੰਦਾ, ਉਹ ਚੀਜ਼ਾਂ ਹੋ ਗਈਆਂ ਹੈ ਨਾ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਵੀਗਨ ਡਾਇਟ ਦੀ। ਅਤੇ ਵੀਗਨ ਡਾਇਟ ਵਿੱਚ ਸਭ ਕੁਛ ਪਲਾਂਟ ਬੇਸਡ ਆ। ਇਹਦੇ ਵਿੱਚ ਪਹਿਲੇ ਨੰਬਰ 'ਤੇ ਤਾਂ ਸੋਆ ਆਉਂਦੀ ਹੈ, ਜਿਹਨੂੰ ਆਪਾਂ ਸੋ ਵੀ ਬੋਲਦੇ ਹਾਂ ਹੈ ਨਾ। ਜਿਹੜੀਆਂ ਸੋਆ ਦੀਆਂ ਬੜੀਆਂ ਹੁੰਦੀਆਂ, ਜਿਹੜੇ ਆਪਣੇ ਘਰਾਂ 'ਚ ਬਹੁਤ ਫੇਵਰੇਟ ਆ ਨਾ ਪੰਜਾਬ 'ਚ, ਕਿ ਜ਼ਿਆਦਾਤਰ ਮੋਸਟ ਜਿਹੜੇ ਹਾਊਸ ਹੋਲਡ ਆ ਉਹ ਬਣਾਉਂਦੇ ਹੀ ਆ ਨਾ ਸੋਇਆ ਦੀਆਂ ਬੜੀਆਂ। ਜਿਹੜਾ ਸੋਇਆ ਸਭ ਤੋਂ ਗੁੱਡ ਸੋਰਸ ਆ ਵੀਗਨ ਵਾਸਤੇ ਜਿਹੜਾ ਪ੍ਰੋਟੀਨ ਦਾ ਹੈ ਨਾ। ਅਤੇ ਇਹਦੇ ਵਿੱਚ ਹੋਰ ਵੀ ਕਈ ਆਪਸ਼ਨਸ ਆ ਕਿ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਆ ਡਾਊਨ ਔਨ ਦਿਸ ਵੀਡੀਓ, ਅਤੇ ਮੈਂ ਉਹਦੇ ਰਿਲੇਟਡ ਪ੍ਰੋਪਰ ਵੀਡੀਓ ਬਣਾ ਸਕਦਾ, ਕਿ ਐਟਲੀਸਟ ਕੋਸ਼ਿਸ਼ ਕਰੂੰਗਾ ਪਲੱਸ ਮੋਰ ਦੈਨ 10 ਮੈਂ ਜਿਹੜੇ ਫੂਡ ਦੇ ਸੋਰਸ ਆ ਉਹ ਮੈਂਸ਼ਨ ਕਰਾਂ, ਈਚ ਫੋਰ ਨੋਨ ਵੈਜੀਟੇਰੀਅਨ ਐਂਡ ਵੀਗਨ। ਕਿ ਮੁੱਦਾ ਸਿਰਫ ਇਹੀ ਚੀਜ਼ ਦਾ ਨਹੀਂ ਹੈਗਾ ਕਿ ਜਿਹੜੇ ਲੋਕ ਪ੍ਰੋਟੀਨ ਪਾਊਡਰ ਅਫੋਰਡ ਨਹੀਂ ਕਰ ਸਕਦੇ ਆ ਉਹ ਆਹ ਸੋਰਸ ਪ੍ਰੋਟੀਨ ਦੇ ਖਾ ਸਕਦੇ ਆ, ਆਹ ਫੂਡ ਖਾ ਸਕਦੇ ਆ, ਮੈਂ ਜਿਹੜਾ ਮੈਂਸ਼ਨ ਕੀਤਾ। ਮੁੱਦਾ ਇੱਕ ਇਸ ਚੀਜ਼ ਦਾ ਵੀ ਹੈਗਾ ਹੈ ਕਿ ਜਿਹੜਾ ਪ੍ਰੋਟੀਨ ਪਾਊਡਰ ਆ ਉਹ ਰੀਅਲੀ ਇੱਕ ਸਪਲੀਮੈਂਟ ਆ ਨਾ। ਸਪਲੀਮੈਂਟ ਕੀ, ਹੁਣ ਸਪਲੀਮੈਂਟ ਕਿਉਂ ਬਣੇ ਹੋ ਆ ਹੈ ਨਾ, ਜਾਂ ਕਿਉਂ ਰਿਕਮੈਂਡ ਆ। ਉਹ ਸਪਲੀਮੈਂਟ ਉਦੋਂ ਹੀ ਰਿਕਮੈਂਡ ਆ ਕਿ ਜਦੋਂ ਤੁਸੀਂ ਕਹਿ ਲਓ ਕਿ ਕੋਈ ਤੁਹਾਡੀ ਬੋਡੀ ਨੂੰ ਕਿਸੇ ਚੀਜ਼ ਦੀ ਲੋੜ ਆ, ਕਿਸੇ ਐਲੀਮੈਂਟ ਦੀ ਲੋੜ ਆ। ਜੇ ਕਹਿ ਲਓ ਕੋਈ ਵਿਟਾਮਿਨਸ ਹੋ ਗਏ, ਜਾਂ ਤੁਸੀਂ ਕਟੇਨ ਖਾਂਦੇ ਆ ਨਾ, ਜਾਂ ਪ੍ਰੋਟੀਨ ਆ ਹੈ ਨਾ, ਜਾਂ ਪ੍ਰੀ ਵਰਕਆਊਟ ਆ, ਇਹ ਸਪਲੀਮੈਂਟਸ ਤਾਂ ਹੀ ਬਣੇ ਹੋ ਆ ਕਿ ਜਿਹੜੀ ਤੁਹਾਡੇ ਸਰੀਰ ਨੂੰ ਰੀਅਲੀ ਨੀਡਡ, ਕਿ ਜਿਹੜੀ ਤੁਸੀਂ ਚੀਜ਼ ਫੂਡ ਤੋਂ ਨਹੀਂ ਲੈ ਸਕਦੇ ਆ, ਤੁਸੀਂ ਇਹਨਾਂ ਸਪਲੀਮੈਂਟਸ ਦੇ ਥਰੂ ਉਹ ਚੀਜ਼ ਲੈ ਸਕਦੇ ਆ। ਸਪਲੀਮੈਂਟ ਇਸ ਵਾਸਤੇ ਬਣੇ ਹੋ ਆ ਕਿ ਇਹ ਨਹੀਂ ਆ ਕਿ ਤੁਸੀਂ ਪ੍ਰੋਟੀਨ ਪਾਊਡਰ, ਜੇ ਤੁਸੀਂ ਪ੍ਰੋਟੀਨ ਦਾ ਸਕੂਪ ਲੈਂਦੇ ਆ 1 ਜਾਂ 2 ਤੁਸੀਂ ਡੇਲੀ ਲੈਂਦੇ ਆ, ਕਿ ਤੁਸੀਂ ਉਹਨੂੰ ਫੂਡ ਨਾਲ ਰਿਪਲੇਸ ਕਰ ਦੂੰਗੇ, ਕਿ ਉਹ ਕਦੀ ਨਹੀਂ ਹੋਣਾ। ਕਿਉਂਕਿ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜੇ ਪ੍ਰੋਟੀਨ ਪਾਊਡਰਸ ਹੁੰਦੇ ਆ ਕਿ ਇਹ ਅਲਟਰਾ ਪ੍ਰੋਸੈਸਡ ਹੁੰਦੇ ਆ, ਕਿ ਬਹੁਤ ਜ਼ਿਆਦਾ ਪ੍ਰੋਸੈਸਿੰਗ ਕੀਤੀ ਹੁੰਦੀ ਹੈ ਇਹਦੇ ਵਿੱਚ ਹੈ ਨਾ, ਕਿ ਇਹਨੂੰ ਪ੍ਰੋਟੀਨ ਨੂੰ ਸਵੀਟ ਬਣਾਉਣ ਵਾਸਤੇ ਇਹਦੇ ਵਿੱਚ ਨੈਚੁਰਲ ਫਲੇਵਰਸ, ਸ਼ੂਗਰ ਵਗੈਰਾ ਵੀ ਐਡ ਕੀਤੀ ਹੁੰਦੀ ਆ, ਕਿ ਇਹਨੂੰ ਮਿੱਠੇ ਬਣਾਉਣ ਵਾਸਤੇ ਹੈ ਨਾ, ਕਿ ਇਹ ਚੀਜ਼ਾਂ ਇੱਕ ਨੈਚੁਰਲ ਸਵੀਟਨੈਸ ਵਗੈਰਾ ਐਡ ਕੀਤੀ ਹੋਆ, ਕਿ ਉਹ ਤੁਹਾਨੂੰ ਵੀ ਪਤਾ ਹੈ ਕਿੰਨੀ ਸ਼ੂਗਰ ਤੁਹਾਡੇ ਲਈ ਹੈ ਨਾ ਬੈਨੀਫਿਟ ਹੈਗੀ ਆ, ਚਾਹੇ ਉਹ ਨੈਚੁਰਲ ਸਵੀਟਨੈਸ ਹੋ ਗਿਆ, ਚਾਹੇ ਉਹ ਹੈ ਨਾ ਸ਼ੂਗਰ ਹੀ ਹੋ ਗਈ ਆ, ਜਿਹੜੀ ਨੋਰਮਲ ਸ਼ੂਗਰ ਹੋ ਗਈ। ਅਤੇ ਬਟ ਇਹਦੇ ਨਾਲ ਇੱਕ ਹੋਰ ਚੀਜ਼ਾਂ, ਹੁਣ ਪ੍ਰੋਟੀਨ ਜਿਹੜੇ ਅਲਟਰਾ ਪ੍ਰੋਸੈਸਡ ਆ ਜਿਹੜੇ ਪਾਊਡਰ ਆ ਹੈ ਨਾ, ਅਤੇ ਇਹਦੇ ਵਿੱਚ ਤੁਹਾਨੂੰ ਸਪੈਸੀਫਿਕਲੀ ਉਹੀ 2-3 ਚੀਜ਼ਾਂ ਹੀ ਮਿਲਦੀਆਂ ਜਿਹੜੀਆਂ ਤੁਸੀਂ ਸਪਲੀਮੈਂਟਸ ਖਾਣੀਆਂ। ਉਹ ਕਹਿ ਲਓ ਹੁਣ ਪ੍ਰੋਟੀਨ ਹੋ ਗਿਆ ਹੈ ਨਾ, ਹੁਣ ਅਰਾਊਂਡ ਅਬਾਊਟ 20 to 30 ਗ੍ਰਾਮ ਪ੍ਰੋਟੀਨ ਹੁੰਦਾ ਆ ਪਰ ਸਕੂਪ 'ਚ, ਜਿਹੜਾ ਤੁਸੀਂ ਪ੍ਰੋਟੀਨ ਪਾਊਡਰ ਦਾ ਲੈਂਦੇ ਆ ਹੈ ਨਾ। ਉਹਦੇ ਵਿੱਚ ਜੇ ਤੁਸੀਂ ਆਈਸੋਲੇਟ ਵੇ ਪ੍ਰੋਟੀਨ ਖਾ ਰਹੇ ਆ, ਉਹਦੇ ਵਿੱਚ ਜ਼ਿਆਦਾਤਰ 30 ਗ੍ਰਾਮ ਪ੍ਰੋਟੀਨ ਹੁੰਦਾ ਆ, ਅਤੇ ਹੈ ਨਾ ਮਜੋਰਟੀ ਆਫ ਟਾਈਮ ਨੋ ਕਾਰਬਸ ਹੁੰਦੇ ਐਟ ਆਲ, ਹੁੰਦਾ ਨੋ ਫੈਟ ਹੁੰਦੀ ਐਟ ਆਲ। ਕਿ ਜੇ ਤੁਸੀਂ ਹੁਣ ਕਹਿੰਦੇ ਆ ਕਿ ਤੁਸੀਂ ਇੱਕ ਪ੍ਰੋਟੀਨ ਪਾਊਡਰ ਦਾ ਸਕੂਪ ਲੈ ਕੇ ਹੈ ਨਾ ਤੁਸੀਂ ਆਪਣੀ ਮੀਲ ਸਕਿਪ ਕਰ ਦੋਗੇ, ਉਹ ਚੀਜ਼ ਨਹੀਂ ਹੋਣੀ। ਕਿਉਂਕਿ ਹੁਣ ਤੁਸੀਂ ਜੇ ਇੱਕ ਸਕੂਪ ਤੁਸੀਂ ਪ੍ਰੋਟੀਨ ਦਾ ਖਾਧਾ, ਅਤੇ ਹੈ ਨਾ ਤੁਸੀਂ ਦੂਜੇ ਪਾਸੇ ਤੁਸੀਂ ਚਿਕਨ ਖਾ ਰਹੇ ਆ ਜਾਂ ਐਗ ਖਾ ਰਹੇ ਆ, ਤੁਸੀਂ ਇਹ ਚੀਜ਼ ਦੇਖੋ, ਜਿਹੜਾ ਚਿਕਨ ਆ, ਜਿਹੜਾ ਰੀਅਲ ਸੋਰਸ ਆ, ਰੀਅਲ ਫੂਡ ਆ, ਉਹਦੇ ਵਿੱਚੋਂ ਤੁਹਾਨੂੰ ਹੋਰ ਵੀ ਕਈ ਜ਼ਿਆਦਾ ਨਿਊਟ੍ਰੀਸ਼ਨਸ ਵੈਲਿਊ ਮਿਲ ਰਹੀਆਂ ਹੈ ਨਾ। ਇੱਕ ਤੁਸੀਂ ਐਗ
ਐਗ ਖਾ ਰਹੇ ਆ ਉਹਦੇ ਵਿੱਚ ਹੋਰ ਕਿੰਨੀਆਂ ਚੀਜ਼ਾਂ ਪ੍ਰੋਟੀਨ ਦੇ ਨਾਲ ਹੋਰ ਤੁਹਾਨੂੰ ਉਹਦੇ ਵਿੱਚ ਹੈਲਦੀ ਫੈਟ ਮਿਲ ਰਹੀ ਆ, ਉਹਦੇ ਵਿੱਚ ਹੋਰ ਕਿੰਨੇ ਐਲੀਮੈਂਟਸ ਆ। ਜੇ ਤੁਸੀਂ ਚਿਕਨ ਖਾ ਰਹੇ ਆ ਉਹਦੇ ਵਿੱਚ ਹੋਰ ਕਿੰਨਾ ਕੁਛ ਤੁਹਾਨੂੰ ਮਿਲ ਰਿਹਾ ਨਾ। ਤੁਸੀਂ ਇਕੱਲਾ ਪ੍ਰੋਟੀਨ ਨਹੀਂ ਖਾ ਰਹੇ ਆ ਬਟ ਹੋਲ ਫੂਡ ਖਾ ਰਹੇ ਆ ਕਿ ਜਿਹਦੇ ਵਿੱਚੋਂ ਤੁਹਾਨੂੰ ਬੜੇ ਜ਼ਿਆਦਾ ਜਿਹੜੇ ਐਸੈਂਸ਼ੀਅਲ ਤੁਹਾਡੀ ਬੋਡੀ ਵਾਸਤੇ, ਤੁਹਾਡੀ ਬੋਡੀ ਨੂੰ ਓਪਰੇਟ ਕਰਨ ਲਈ, ਜਿਹੜੇ ਤੁਹਾਡੇ ਫੰਕਸ਼ਨਸ ਨੂੰ ਜੋ ਵੀ ਰਿਕੁਆਇਰਮੈਂਟਸ ਆ ਉਹ ਸਾਰੀਆਂ ਤੁਹਾਨੂੰ ਫੂਡ ਤੋਂ ਉਹਨਾਂ ਤੋਂ ਮਿਲਦੀਆਂ। ਜਿਹੜਾ ਰੀਅਲ ਫੂਡ ਆ ਕਿ ਸਿਰਫ ਪ੍ਰੋਟੀਨ ਪਾਊਡਰ ਤੋਂ ਤੁਹਾਨੂੰ ਸਿਰਫ ਇੱਕੋ ਚੀਜ਼ ਮਿਲ ਰਹੀ ਹੈ ਜਿਹੜਾ ਤੁਸੀਂ ਪ੍ਰੋਟੀਨ ਲੈ ਰਹੇ ਆ, ਬਟ ਜੇ ਤੁਸੀਂ ਪ੍ਰੋਟੀਨ ਵਾਲਾ ਫੂਡ ਖਾਓਗੇ ਤੁਹਾਨੂੰ ਉਹਦੇ ਵਿੱਚ ਹੋਰ ਬੜੇ ਬੈਨੀਫਿਟਸ ਮਿਲ ਰਹੇ ਆ ਨਾ। ਅਤੇ ਇਹ ਸੇਮ ਚੀਜ਼ ਵੀਗਨ ਅਤੇ ਵੈਜੀਟੇਰੀਅਨ ਜਿਹੜੇ ਈਟਰਸ ਆ ਉਹਨਾਂ ਵਾਸਤੇ ਵੀ ਸੇਮ ਚੀਜ਼ ਆ ਕਿ ਤੁਸੀਂ ਐਂ ਨਹੀਂ ਆ ਕਿ ਤੁਸੀਂ ਪ੍ਰੋਟੀਨ ਦੇ ਸਕੂਪ ਦੇ ਤੁਸੀਂ ਆਪਣੀ ਜਿਹੜੀ ਰੀਅਲ ਡਾਇਟ ਆ ਉਹਨੂੰ ਤੁਸੀਂ ਹੈ ਨਾ ਸਵੋਪ ਕਰ ਸਕਦੇ, ਉਹ ਚੀਜ਼ ਕਦੀ ਨਹੀਂ ਹੋਣੀ ਹੈਗੀ। ਅਤੇ ਹਾਂ ਇਹ ਜ਼ਰੂਰ ਹੈ ਕਿ ਜਿਹੜੇ ਵੀਗਨ ਆ ਲੋਕ ਉਹਨਾਂ ਵਾਸਤੇ ਪ੍ਰੋਟੀਨ ਦੀ ਹੈ ਨਾ ਜਿਹੜੀ ਸੋਰਸ ਆ ਉਹ ਥੋੜ੍ਹੇ ਘੱਟ ਆ, ਬਟ ਜਿੱਦਾਂ ਕਹਿ ਲਓ ਕਿ ਜ਼ਿਆਦਾਤਰ ਜਿਹੜੇ ਵੀਗਨ ਈਟਰਸ ਆ ਉਹਨਾਂ ਵਾਸਤੇ ਇਹ ਡਿਫੀਕਲਟੀਜ਼ ਹੁੰਦੀ ਆ ਕਿ ਉਹਨਾਂ ਦਾ ਜਿਹੜਾ ਉਹ ਆ ਜਿਹੜੀ ਟੋਟਲ ਰਿਕੁਆਇਰਮੈਂਟਸ ਆ ਡੇ ਟੂ ਡੇ ਉਹਨਾਂ ਦੀ ਉਹ ਪੂਰੀ ਨਹੀਂ ਹੁੰਦੀ ਆ ਫੂਡਸ ਤੋਂ, ਕਿ ਅਨਲੈਸ ਕਿ ਦੇ ਈਟ ਓਵਰ ਈਟ, ਕਿ ਉਹ ਬਹੁਤ ਜ਼ਿਆਦਾ ਓਵਰ ਈਟਿੰਗ ਕਰ ਰਹੇ ਆ ਤਦੇ ਉਹਨਾਂ ਦਾ ਜਿਹੜਾ ਪ੍ਰੋਟੀਨ ਦਾ ਸੋਰਸ ਪੂਰਾ ਹੋਣਾ ਆ। ਅਤੇ ਇਹੀ ਚੀਜ਼ ਤੁਹਾਡੇ ਸਾਰਿਆਂ ਦੇ ਦਿਮਾਗ 'ਚ ਰਹਿਣੀ ਚਾਹੀਦੀ ਹੈ ਕਿ ਜੇ ਜਿਹੜੀ ਚੀਜ਼ ਤੁਸੀਂ ਨਹੀਂ ਮਤਲਬ ਇਨਫ ਤੁਸੀਂ ਫੂਡ ਤੋਂ ਲੈ ਸਕਦੇ ਆ, ਸਿਰਫ ਉਹੀ ਚੀਜ਼ ਸਪਲੀਮੈਂਟ ਕਰੋ। ਹੁਣ ਕਹਿ ਲਓ ਕ੍ਰੀਟੇਨ ਸਾਡੇ ਜੇ ਹੁਣ ਟ੍ਰੇਨਿੰਗ ਦੀ ਗੱਲ ਕਰੀਏ, ਜੇ ਹੁਣ ਤੁਸੀਂ ਫਾਸਟ ਰਿਕਵਰੀ ਵਾਸਤੇ ਹੀ ਕ੍ਰੀਟੇਨ ਖਾਂਦੇ ਆ ਨਾ, ਕੰਜ਼ਿਊਮ ਕਰਦੇ ਆ, ਜਾਂ ਕਹਿ ਲਓ ਕਿ ਆਪਣਾ ਗੁੱਡ ਪਰਫੋਰਮੈਂਸ ਵਾਸਤੇ ਕਰਦੇ ਆ ਕਿ ਹੁਣ ਕ੍ਰੀਟੇਨ ਸਾਡੀ ਬੋਡੀ ਕ੍ਰੀਟੇਨ ਨਹੀਂ ਬਣਾਉਂਦੀ ਆ, ਸੇਮ ਪ੍ਰੋਟੀਨ ਵੀ ਸਾਡੀ ਬੋਡੀ ਬਣਾਉਂਦੀ ਨਹੀਂ ਆ, ਅਸੀਂ ਫੂਡ ਤੋਂ ਲੈਂਦੇ ਆ। ਜੇ ਤੁਸੀਂ ਇਹ ਚੀਜ਼ਾਂ ਆਲਰੇਡੀ ਤੁਸੀਂ ਫੂਡ ਤੋਂ ਲੈ ਸਕਦੇ ਆ, ਅਤੇ ਦੈਨ ਕਿ ਤੁਹਾਨੂੰ ਇਹ ਚੀਜ਼ ਆਪਣੇ ਆਪ ਤੋਂ ਪੁੱਛਣ ਦੀ ਲੋੜ ਆ ਕਿ ਵਾਈ ਯੂ ਨੀਡ ਟੂ ਸਪਲੀਮੈਂਟ ਦਿਸ ਫਰੋਮ ਦਾ ਲਾਈਕ ਬੋਕਸ, ਲਾਈਕ ਤੁਹਾਨੂੰ ਜਿਹੜਾ ਤੁਸੀਂ ਜਿਹੜੀ ਇਹ ਸਪਲੀਮੈਂਟਸ ਲੈ ਕੇ ਤੁਸੀਂ ਆਪਣੇ ਸਰੀਰ ਦੇ ਅੰਦਰ ਪਾ ਰਹੇ ਆ, ਜੇ ਤੁਸੀਂ ਆਲਰੇਡੀ ਇਹ ਚੀਜ਼ਾਂ ਫੂਡ 'ਚ ਅਵੇਲੇਬਲ ਹੈਗੀਆਂ ਆ ਨਾ, ਤੁਸੀਂ ਪ੍ਰੋਟੀਨ ਫੂਡ 'ਚ ਅਵੇਲੇਬਲ ਆ ਤੁਸੀਂ ਲੈ ਸਕਦੇ ਆ, ਕਟੇਨ ਫੂਡ 'ਚ ਨਹੀਂ ਅਵੇਲੇਬਲ ਆ। ਹਾਂ ਮੈਂ ਕਟੇਨ ਦੀ ਗੱਲ ਮੰਨਦਾ, ਕੰਟੇਨ ਤੁਸੀਂ ਸਪਲੀਮੈਂਟ ਕਰ ਸਕਦੇ ਆ। ਹੁਣ ਕਹਿ ਲਓ ਹੁਣ ਵਿਟਾਮਿਨਸ ਦੀ ਗੱਲ ਕਰਦੇ ਆ, ਜਿਹੜੇ ਵਿਟਾਮਿਨ ਐਂਡ ਮਿਨਰਲਸ ਹੋ ਗਏ ਹੁੰਦੇ ਆ ਨਾ ਬੋਡੀ 'ਚ, ਅਤੇ ਉਹਦੇ ਵਾਸਤੇ ਵੀ ਜੇ ਤੁਹਾਨੂੰ ਇਨਫ ਨਹੀਂ ਤੁਹਾਡੀ ਡਾਇਟ ਤੋਂ ਮਿਲ ਰਿਹਾ, ਤੁਸੀਂ ਉਹਦੇ ਸਪਲੀਮੈਂਟ ਵੀ ਹੈ ਨਾ, ਉਹਦੀ ਪਿਲਸ ਆਉਂਦੀਆਂ ਵਿਟਾਮਿਨਸ ਦੀਆਂ, ਉਹ ਤੁਸੀਂ ਖਾ ਸਕਦੇ ਆ ਨਾ, ਕਿ ਕੋਈ ਉਹਦਾ ਉਹ ਨਹੀਂ ਆ ਕਿ ਉਹ ਮਾੜੀ ਹੈ ਚੀਜ਼ ਹੈ ਨਾ, ਕਿ ਤੁਹਾਡੀ ਬੋਡੀ ਨੂੰ ਡੈਫੀਨੇਟਲੀ ਨੀਡਡ ਆ ਹੈ ਨਾ, ਵਧੀਆ ਫੰਕਸ਼ਨਸ ਤੁਹਾਡੀ ਬੋਡੀ ਵਧੀਆ ਫੰਕਸ਼ਨ ਕਰਦੀ ਆ। ਅਤੇ ਲਾਸਟ ਬਟ ਨੋਟ ਲੀਸਟ ਕਿ ਹਾਂ ਹੁਣ ਮੈਂ ਆਹ ਚੀਜ਼ ਜਿਹੜੀ ਤੁਹਾਨੂੰ ਦੱਸੀ ਆ ਕਿ ਆਪਣਾ ਕਿ ਜਿਹੜੇ ਪ੍ਰੋਟੀਨ ਨਹੀਂ ਅਫੋਰਡ ਕਰ ਸਕਦੇ ਆ, ਜਾਂ ਜਿਹੜੇ ਲੋਕ ਪ੍ਰੋਟੀਨ ਦੇ ਅਗੇਂਸਟ ਆ ਕਿ ਹੈ ਨਾ ਕਿ ਇਹ ਚੰਗੀ ਚੀਜ਼ ਨਹੀਂ ਹੈਗੀ ਹੈ ਨਾ, ਪ੍ਰੋਟੀਨ ਪਾਊਡਰ ਦੀ ਗੱਲ ਕਰਦਾ ਆ ਕਿ ਪ੍ਰੋਟੀਨ ਪਾਊਡਰ ਮਾੜਾ ਨਹੀਂ ਹੈਗਾ, ਮੈਂ ਇਹ ਚੀਜ਼ ਨਹੀਂ ਕਹਿਣਾ ਹੈ ਕਿ ਪ੍ਰੋਟੀਨ ਪਾਊਡਰ ਮਾੜਾ ਹੈ, ਪਰ ਮੈਂ ਇਹ ਚੀਜ਼ ਕਹਿਣਾ ਹੈ ਕਿ ਜਿਹੜਾ ਤੁਹਾਡਾ ਰੀਅਲ ਫੂਡ ਆ ਉਹਨੂੰ ਸਬਸਟੀਟਿਊਟ ਨਾ ਕਰੋ ਪ੍ਰੋਟੀਨ ਪਾਊਡਰ ਦੇ ਨਾਲ, ਕਿ ਤੁਸੀਂ ਜਿੰਨਾ ਵੀ ਤੁਹਾਡੀ ਕੋਸ਼ਿਸ਼ ਆ ਪਹਿਲੇ ਤੁਸੀਂ ਜਿਹੜਾ ਤੁਹਾਡਾ ਪ੍ਰੋਟੀਨ ਆ ਉਹ ਤੁਸੀਂ ਹੋਲ ਫੂਡ ਤੋਂ ਲਵੋ, ਜਿਹੜੇ ਹੋਲ ਫੂਡ ਮੈਂ ਮੈਂਸ਼ਨ ਕੀਤੇ ਉਹਨਾਂ ਤੋਂ ਲਵੋ, ਅਤੇ ਦੈਨ ਜੇ ਤੁਹਾਡਾ ਜਿਹੜਾ ਨਹੀਂ ਰਿਕੁਆਇਰਮੈਂਟਸ ਪੂਰੀ ਹੋ ਰਹੀ ਆ ਨਾ ਪ੍ਰੋਟੀਨ ਦੀ, ਤਾਂ ਤੁਸੀਂ ਸਬਸਟੀਟਿਊਟ ਕਰੋ, ਤਾਂ ਤੁਸੀਂ ਲੈ ਸਕਦੇ ਆ ਸਪਲੀਮੈਂਟਸ ਆ ਨਾ ਜਿਹੜੇ ਪ੍ਰੋਟੀਨ ਪਾਊਡਰਸ ਆ ਤਾਂ ਲਵੋ ਹੈ ਨਾ। ਅਤੇ ਜਾਂ ਬਾਕੀ ਜਿਹੜੇ ਅਫੋਰਡ ਨਹੀਂ ਕਰ ਸਕਦੇ ਆ ਉਹ ਰੀਅਲ ਫੂਡ ਖਾ ਸਕਦੇ ਆ ਨਾ। ਅਤੇ ਈਜ਼ੀ ਆ, ਇਹਨੂੰ ਕੀਪ ਇਟ ਈਜ਼ੀ ਆ ਕਿ ਆਪਣਾ ਜੋ ਵੀ ਪ੍ਰੋਟੀਨ ਆ ਉਹੀ ਰੀਅਲ ਫੂਡ ਤੋਂ ਹੀ ਲਵੋ। ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਐਂਡ ਸ਼ੇਅਰ ਜ਼ਰੂਰ ਕਰ ਦਿਓ। ਥੈਂਕ ਯੂ।